ਅੱਜ ਅਸੀਂ ਆਪਣੀ ਇੰਗਲਿਸ਼ ਗ੍ਰਾਮਰ ਐਂਡ ਕੰਪੋਜੀਸ਼ਨ ਵਾਲੀ ਬੁੱਕ ਦੇ ਜੋ ਅਸੀਂ ਅਨਸੀਨ ਕੰਪਰੀਹੈਂਸ਼ਨ ਦੀ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਉਸ ਦਾ ਅਸੀਂ 10ਵਾਂ ਕੰਪਰੀਹੈਂਸ਼ਨ ਸੋਲਵ ਕਰਾਂਗੇ। ਇਹ ਸਾਡੀ ਬੁੱਕ ਦੇ ਪੇਜ ਨੰਬਰ 323 324 ਦੇ ਉੱਪਰ ਤੁਹਾਨੂੰ ਮਿਲ ਜਾਏਗਾ। ਤਾਂ ਬੇਟਾ ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰਗਾ, ਜੇਕਰ ਤੁਸੀਂ ਪਹਿਲਾਂ ਦੇ 9 ਕੰਪਰੀਹੈਂਸ਼ਨ ਜੋ ਮੈਂ ਸੋਲਵ ਕੀਤੇ ਆ ਤੁਹਾਡੇ ਲਈ ਤੇ ਉਸ ਦੇ ਮੈਂ ਸਾਰੇ ਵੀਡੀਓਜ਼ ਬਣਾਏ ਹੋਏ ਆ, ਉਸ ਦੇ ਤੁਹਾਨੂੰ ਮੈਂ ਲਿੰਕਸ ਵੀ ਭੇਜੇ ਹੋਏ ਆ। ਜੇਕਰ ਤੁਸੀਂ ਨਹੀਂ ਦੇਖੇ ਤਾਂ ਉਹ ਸਾਰੇ ਜ਼ਰੂਰ ਦੇਖੋ, ਕਿਉਂਕਿ ਇਹ 10 ਦੇ 10 ਕੰਪਰੀਹੈਂਸ਼ਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। +1 +2 ਦੇ ਵਿੱਚ ਇਹ ਦੋਨਾਂ ਦੇ ਵਿੱਚੋਂ ਅਨਸੀਨ ਕੰਪਰੀਹੈਂਸ਼ਨ ਪੱਕੇ ਪੇਪਰਾਂ 'ਚ ਜ਼ਰੂਰ ਆਉਂਦਾ ਅਤੇ ਤੁਹਾਡੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸਿੱਖ ਲਓ ਤਾਂ ਕਿ ਆਪਣੇ 6 ਨੰਬਰ ਜ਼ਰੂਰ ਪੱਕੇ ਕਰੋ। ਤਾਂ ਜਿਸ ਤਰ੍ਹਾਂ ਕਿ ਅਸੀਂ 9th ਕੰਪਰੀਹੈਂਸ਼ਨ ਦਾ ਇਹ ਥੋੜ੍ਹਾ ਜਿਹਾ ਪਾਰਟ ਹੈ ਤਾਂ ਅਸੀਂ ਕਵਰ ਕਰ ਚੁੱਕੇ, ਤਾਂ ਅੱਜ ਅਸੀਂ ਆਪਣਾ 10th ਅਨਸੀਨ ਕੰਪਰੀਹੈਂਸ਼ਨ ਸ਼ੁਰੂ ਕਰਾਂਗੇ। Named after the former Prime Minister Inder Kumar Gujral's mother, Pushpa Gujral Science City, located in Jalandhar, Kapurthala Road, just west of Jalandhar, is extremely thrilling. ਤਾਂ ਲਾਈਨ ਦੀ ਪੈਰੇ ਦੀ ਪਹਿਲੀ ਲਾਈਨ ਤੋਂ ਹੀ ਬੇਟਾ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਜਿਹੜਾ ਪੈਰਾ ਹੈ, ਪੈਸੇਜ ਹੈ, ਇਹ ਸਾਇੰਸ ਸਿਟੀ ਜਲੰਧਰ ਦੇ ਬਾਰੇ ਹੈ। ਮੈਨੂੰ ਉਮੀਦ ਹੈ ਕਿ ਤੁਹਾਡੇ 'ਚੋਂ ਆਲਮੋਸਟ ਸਾਰੇ ਜਣਿਆਂ ਨੇ ਸਾਇੰਸ ਸਿਟੀ ਜ਼ਰੂਰ ਦੇਖੀ ਹੋਏਗੀ, ਤੁਹਾਡੇ ਸਕੂਲ ਦਾ ਟ੍ਰਿਪ ਗਿਆ ਹੋਏਗਾ। ਮੈਂ ਖੁਦ ਗਿਆ ਬੇਟਾ 1-2 ਵਾਰੀ, ਤਾਂ ਬਹੁਤ ਹੀ ਸ਼ਾਨਦਾਰ ਹੈ ਇਹ, ਬੱਚਿਆਂ ਨੂੰ ਤਾਂ ਜ਼ਰੂਰ ਦੇਖਣੀ ਚਾਹੀਦੀ ਹੈ। ਤਾਂ ਉਸ ਦੇ ਬਾਰੇ ਹੈ ਕਿ ਸਾਡੇ ਫਾਰਮਰ ਪ੍ਰਾਈਮ ਮਿਨਿਸਟਰ ਇੰਦਰ ਕੁਮਾਰ ਗੁਜਰਾਲ ਹੋਏ ਨੇ ਜੀ, ਸਾਡੇ ਪਹਿਲਾਂ ਦੇ ਪ੍ਰਾਈਮ ਮਿਨਿਸਟਰ ਇੰਦਰ ਕੁਮਾਰ ਗੁਜਰਾਲ। ਉਹਨਾਂ ਦੇ ਮਦਰ ਦੇ ਨਾਮ 'ਤੇ, ਜਿਨ੍ਹਾਂ ਦਾ ਨਾਮ ਸੀ ਪੁਸ਼ਪਾ ਗੁਜਰਾਲ, ਉਹਨਾਂ ਦੇ ਨਾਮ 'ਤੇ ਸਾਇੰਸ ਸਿਟੀ ਰੱਖੀ ਗਈ ਸੀ, ਪੁਸ਼ਪਾ ਗੁਜਰਾਲ ਸਾਇੰਸ ਸਿਟੀ। ਅਤੇ ਕਿੱਥੇ ਹੈ ਜੀ ਇਹ? ਜਲੰਧਰ ਕਪੂਰਥਲਾ ਰੋਡ ਦੇ ਉੱਪਰ ਸਥਿਤ ਹੈ। ਲੋਕੇਟਿਡ ਦਾ ਮਤਲਬ ਸਥਿਤ ਹੋਣਾ, ਅਤੇ ਇਹ ਜਲੰਧਰ ਦੇ ਵੈਸਟ ਵੱਲ ਹੈ, ਪੱਛਮ ਵੱਲ ਹੈ, ਵੈਸਟ ਸਾਈਡ ਵੱਲ ਹੈ। ਅਤੇ ਬਹੁਤ ਹੀ ਜ਼ਿਆਦਾ ਥ੍ਰਿਲਿੰਗ ਹੈ। ਐਕਸਟ੍ਰੀਮਲੀ ਦਾ ਮਤਲਬ ਬਹੁਤ ਜ਼ਿਆਦਾ, ਥ੍ਰਿਲਿੰਗ ਦਾ ਮਤਲਬ ਬਹੁਤ ਜ਼ਿਆਦਾ ਇਹ ਸਾਨੂੰ ਖੁਸ਼ੀ ਪ੍ਰਦਾਨ ਕਰਦੀ ਹੈ। ਕੋਈ ਵੀ ਜਦੋਂ ਉੱਥੇ ਜਾਂਦਾ ਹੈ ਤਾਂ ਉਸ ਨੂੰ ਇੰਨਾ ਜ਼ਿਆਦਾ ਪ੍ਰਸੰਨਤਾ ਦਾ ਅਨੁਭਵ ਹੁੰਦਾ ਹੈ ਕਿ ਬਸ ਉੱਥੇ ਖੋ ਹੀ ਜਾਂਦਾ ਹੈ ਜਾ ਕੇ। ਤਾਂ ਇਸ ਦੇ ਬਾਰੇ ਇਹ ਲਿਖਿਆ, ਜਿਵੇਂ ਕਿ ਬੇਟਾ ਤੁਸੀਂ ਪਿਕ ਦੇ ਵਿੱਚ ਦੇਖ ਰਹੇ ਹੋ, ਬਹੁਤ ਹੀ ਜ਼ਿਆਦਾ ਵੱਡੀ ਹੈ। ਜੇ ਤੁਸੀਂ ਸਵੇਰੇ ਜਾਓ 10 ਵਜੇ, ਜੇ ਤੁਸੀਂ ਇੱਥੇ ਐਂਟਰ ਕਰ ਜਾਓ ਤਾਂ ਸ਼ਾਮ ਨੂੰ 4-5 ਵੱਜ ਜਾਂਦੇ ਆ। ਇੰਨੀ ਵੱਡੀ ਹੈ ਇਹ ਸਾਇੰਸ ਸਿਟੀ, ਅਤੇ ਇਸ ਦੇ ਵਿੱਚ ਇੰਨਾ ਕੁਛ ਹੈ ਦੇਖਣ ਦੇ ਲਈ ਕਿ ਪਤਾ ਹੀ ਨਹੀਂ ਲੱਗਦਾ ਕਿ ਟਾਈਮ ਕਿੱਥੇ ਗਿਆ। ਤਾਂ ਜੇਕਰ ਤੁਸੀਂ ਨਹੀਂ ਦੇਖੀ ਤਾਂ ਤੁਸੀਂ ਕਦੇ ਤੁਹਾਨੂੰ ਮੌਕਾ ਮਿਲੇ ਤਾਂ ਜ਼ਰੂਰ ਜਾ ਕੇ ਆਓ। ਤਾਂ ਉਹਦੇ ਬਾਰੇ ਇਹ ਸਾਡੀ ਪਹਿਲੀ ਲਾਈਨ ਹੈ। Almost every branch of science is exhibited, right from physical, applied, natural, and social sciences to health sciences, human evolution and civilization, engineering, technology, agriculture, the environment, ecosystem, and Jurassic Park. ਹੁਣ ਬੇਟਾ ਸਾਇੰਸ ਦੀਆਂ ਬਹੁਤ ਜ਼ਿਆਦਾ ਬ੍ਰਾਂਚਿਸ ਨੇ, ਅਤੇ ਇੱਥੇ ਇਹੀ ਲਿਖਿਆ ਹੋਇਆ ਹੈ ਕਿ ਆਲਮੋਸਟ ਐਵਰੀ ਬ੍ਰਾਂਚ ਆਫ ਸਾਇੰਸ, ਸਾਇੰਸ ਦੀ ਆਲਮੋਸਟ ਹਰ ਇੱਕ ਸ਼ਾਖਾ, ਸਾਇੰਸ ਜਿਹੜੇ ਪਾਸੇ ਵੀ ਜਾਵੇ, ਸਾਇੰਸ ਦਾ ਆਪਾਂ ਦੇਖੀਏ ਬਹੁਤ ਵੱਡਾ ਸਕੋਪ ਹੈ। ਇਸ ਦੀਆਂ ਜਿੰਨੀਆਂ ਵੀ ਸ਼ਾਖਾਵਾਂ ਨੇ ਉਹਨਾਂ ਦੀਆਂ ਝਲਕੀਆਂ ਤੁਹਾਨੂੰ ਇੱਥੇ ਮਿਲ ਜਾਂਦੀਆਂ ਨੇ। ਕਿੱਥੇ? ਸਾਇੰਸ ਸਿਟੀ ਜਲੰਧਰ ਦੇ ਵਿੱਚ। ਉਹ ਚੀਜ਼ਾਂ ਕਿਹੜੀਆਂ ਮਿਲਦੀਆਂ ਸਾਨੂੰ ਉੱਥੇ? ਰਾਈਟ ਫਰੋਮ ਫਿਜ਼ੀਕਲ ਸਾਇੰਸ ਲਾ ਲਓ ਤੁਸੀਂ, ਠੀਕ ਹੈ। ਉਸ ਤੋਂ ਬਾਅਦ ਐਪਲਾਈਡ ਸਾਇੰਸ ਲਾ ਲਓ, ਅਤੇ ਨੈਚੁਰਲ ਸਾਇੰਸ ਕੁਦਰਤੀ ਸਾਇੰਸ ਲਾ ਲਓ, ਸੋਸ਼ਲ ਸਾਇੰਸ ਸਮਾਜਿਕ ਸਾਇੰਸ ਲਾ ਲਓ, ਹੈਲਥ ਸਾਇੰਸ ਸਾਡੀ ਸਿਹਤ ਵਿਗਿਆਨ ਲਾ ਲਓ, ਹਿਊਮਨ ਐਵੋਲਿਊਸ਼ਨ ਐਂਡ ਸਿਵਲਾਈਜੇਸ਼ਨ। ਇਹਦਾ ਮਤਲਬ ਕੀ ਹੈ ਕਿ ਮਨੁੱਖ ਦੀ ਉਤਪੱਤੀ ਕਿਵੇਂ ਹੋਈ, ਉਸ ਦਾ ਅੱਗੇ ਐਵੋਲਿਊਸ਼ਨ, ਉਸ ਦਾ ਵਿਕਾਸ ਕਿਵੇਂ ਹੋਇਆ, ਫਿਰ ਉਹ ਮਨੁੱਖੀ ਸੱਭਿਅਤਾਵਾਂ ਤੱਕ ਕਿਵੇਂ ਪਹੁੰਚਿਆ, ਸਿਵਲਾਈਜੇਸ਼ਨ ਸੱਭਿਅਤਾ ਨੂੰ ਕਿਹਾ ਜਾਂਦਾ ਹੈ। ਉਹਦੇ ਬਾਰੇ ਵੀ ਤੁਹਾਨੂੰ ਜੋ ਝਲਕੀਆਂ ਉੱਥੇ ਦੇਖਣ ਨੂੰ ਮਿਲਦੀਆਂ ਨੇ ਸਾਇੰਸ ਸਿਟੀ 'ਚ। ਇਸ ਤੋਂ ਇਲਾਵਾ ਇੰਜੀਨੀਅਰਿੰਗ ਦੀਆਂ, ਅਤੇ ਫਿਰ ਤਕਨੀਕੀ ਵਿਗਿਆਨ ਦੀਆਂ, ਟੈਕਨੋਲੋਜੀ ਦੀਆਂ, ਐਗਰੀਕਲਚਰ ਖੇਤੀਬਾੜੀ ਦੀਆਂ, ਦਾ ਇਨਵਾਇਰਮੈਂਟ ਵਾਤਾਵਰਨ ਪ੍ਰਤੀ, EVS ਦਾ ਤਾਂ ਸਬਜੈਕਟ ਸਾਡੇ ਆਪਣੇ +1 +2 ਕਲਾਸ 'ਚ ਹੈ। ਐਕੋਸਿਸਟਮ ਦਾ ਮਤਲਬ ਇਹੀ ਕਿ ਸਾਡੇ ਵਾਤਾਵਰਨ ਦਾ ਚੁਗਿਰਦੇ ਦਾ ਗਿਆਨ, ਸਾਰਾ ਐਕੋਸਿਸਟਮ ਕਿਸ ਤਰ੍ਹਾਂ ਸਿਸਟਮ ਇਹ ਚੱਲਦਾ ਹੈ, ਤਾਂ ਉਹਦੇ ਬਾਰੇ ਵੀ ਤੁਹਾਨੂੰ ਸਾਰੀਆਂ ਝਲਕੀਆਂ ਮਿਲ ਜਾਂਦੀਆਂ। ਅਤੇ ਖਾਸ ਤੌਰ 'ਤੇ ਇੱਕ ਚੀਜ਼ ਬੱਚਿਆਂ ਨੂੰ ਬਹੁਤ ਹੀ ਵਧੀਆ ਲੱਗਦੀ ਹੈ, ਉਹ ਲੱਗਦੀ ਹੈ ਜੀ ਜੁਰਾਸਿਕ ਪਾਰਕ, ਜੋ ਸਾਇੰਸ ਸਿਟੀ ਦਾ ਇੱਕ ਤੁਸੀਂ ਲਾ ਲਓ ਵੀ ਇੱਕ ਖਾਸ ਹਿੱਸਾ ਹੈ, ਜਿੱਥੇ ਬੱਚੇ ਬਹੁਤ ਜ਼ਿਆਦਾ ਇੰਜੋਏ ਕਰਦੇ ਨੇ ਖਾਸ ਤੌਰ 'ਤੇ। ਅਤੇ ਜੁਰਾਸਿਕ ਪਾਰਕ ਦਾ ਨਾਮ ਸੁਣ ਕੇ ਬੇਟਾ ਤੁਹਾਨੂੰ ਮੂਵੀਜ਼ ਵੀ ਯਾਦ ਆ ਗਈਆਂ ਹੋਣੀਆਂ। ਬਹੁਤ ਸਾਰੀਆਂ ਇੰਗਲਿਸ਼ ਮੂਵੀਜ਼ ਦੀ ਸੀਰੀਜ਼ ਆਈ ਸੀ, ਖਾਸ ਤੌਰ 'ਤੇ ਜਿਹੜੀ ਪਹਿਲੀ ਮੂਵੀ ਸੀ ਜੁਰਾਸਿਕ ਪਾਰਕ, ਉਹ ਤਾਂ ਬਹੁਤ ਹੀ ਜ਼ਿਆਦਾ ਪਾਪੂਲਰ ਹੋਈ ਸੀ, ਮੈਂ ਖੁਦ ਦੇਖੀ ਆ ਉਹ। ਤਾਂ ਉਸ ਦੇ ਬਾਰੇ ਵੀ ਤੁਹਾਨੂੰ ਉੱਥੇ ਡਾਇਨਾਸੋਰਸ ਦੇ ਬਾਰੇ ਵੀ ਤੁਹਾਨੂੰ ਉੱਥੇ ਕਾਫੀ ਜਾਣਕਾਰੀ ਮਿਲਦੀਆਂ ਨੇ। In the Dome Theatre, large format films are projected on 23-meter tilted dome. ਜਿਹੜੀ ਇੱਕ ਬਹੁਤ ਹੀ ਜ਼ਿਆਦਾ ਖਾਸੀਅਤ ਹੈ ਨਾ ਇਸ ਸਾਇੰਸ ਸਿਟੀ ਦੀ, ਉਸ ਦਾ ਡੋਮ ਥੀਏਟਰ ਹੈ।
ਡੋਮ ਥੀਏਟਰ ਦਾ ਮਤਲਬ ਕੀ ਹੈ ਕਿ ਇੱਕ ਥੀਏਟਰ ਜੋ ਕਿ ਡੋਮ ਦੀ ਸ਼ੇਪ 'ਚ ਹੈ। ਡੋਮ ਦਾ ਮਤਲਬ ਬੇਟਾ ਗੁੰਬਦ ਹੁੰਦਾ ਤੇ ਗੁੰਬਦ ਦੀ ਸ਼ੇਪ 'ਚ ਹੈ। ਆਮ ਤੌਰ ਤੇ ਜਿਹੜੇ ਅਸੀਂ ਆਪਣੇ ਸਿਟੀਜ਼ 'ਚ ਪਟਿਆਲੇ ਵਰਗੀਆਂ ਸਿਟੀਜ਼ 'ਚ ਦੇਖਦੇ ਹਾਂ ਸ਼ਹਿਰਾਂ 'ਚ, ਉਹ ਥੀਏਟਰ ਇਸ ਤਰ੍ਹਾਂ ਦੇ ਨਹੀਂ ਹੁੰਦੇ, ਫਲੈਟ ਹੁੰਦੇ ਨੇ। ਲੇਕਿਨ ਇਹ ਡੋਮ ਥੀਏਟਰ ਹੈ ਤੇ ਉਸ ਦੇ ਉੱਪਰ ਤੁਹਾਨੂੰ ਲਾਰਜ ਫਾਰਮੈਟ ਫਿਲਮਸ ਦਿਖਾਈਆਂ ਜਾਂਦੀਆਂ ਨੇ। ਹੁਣ ਇਹ ਜਿਹੜਾ ਡੋਮ ਹੈ ਇਹ 23 ਮੀਟਰ ਟਿਲਟਿਡ ਡੋਮ ਹੈ। ਮਤਲਬ ਇਸ ਦੀ ਜਿਹੜਾ ਸਾਈਜ਼ ਹੈ 23 ਮੀਟਰ ਹੈ ਤੇ ਟਿਲਟਿਡ ਹੈ। ਟਿਲਟਿਡ ਦਾ ਮਤਲਬ ਟੇਢਾ ਹੈ ਥੋੜ੍ਹਾ ਜਿਹਾ। ਤੇ ਇਸ ਦੇ ਉੱਪਰ ਲਾਰਜ ਫਾਰਮੈਟ ਫਿਲਮਸ, ਬਹੁਤ ਹੀ ਵੱਡੀਆਂ ਵੱਡੀਆਂ ਫਾਰਮੈਟ ਵਾਲੀਆਂ ਫਿਲਮਸ ਤੁਹਾਨੂੰ ਦਿਖਾਈਆਂ ਜਾਂਦੀਆਂ ਨੇ, ਜਿਸ ਤਰ੍ਹਾਂ ਤੁਸੀਂ ਪਿਕ ਦੇ ਵਿੱਚ ਦੇਖ ਰਹੇ ਹੋ। ਸੈਮੀ ਸਰਕੂਲਰ giant dome screen produces huge images that soar and swoop above, designed and behind you to give you a spectacular immersive experience. ਹੁਣ ਇਹ ਜਿਹੜਾ ਡੋਮ ਹੈ ਇਹ ਸੈਮੀ ਸਰਕੂਲਰ ਹੈ। ਸੈਮੀ ਸਰਕੂਲਰ ਦਾ ਮਤਲਬ ਹੋ ਗਿਆ, ਦੇਖੋ ਇਹ ਤਾਂ ਪੂਰਾ ਸਰਕਲ ਹੋ ਗਿਆ, ਲੇਕਿਨ ਜੇ ਆਪਾਂ ਇਸ ਨੂੰ ਅੱਧਾ ਕਰ ਦਈਏ, ਇਸ ਤਰ੍ਹਾਂ ਕਰ ਦਈਏ, ਤਾਂ ਇਹ ਵਾਲਾ ਇਹ ਸੈਮੀ ਸਰਕੂਲਰ ਹੋ ਗਿਆ, ਇਹ ਸੈਮੀ ਹੋ ਗਿਆ। ਤਾਂ ਇਸ ਤਰੀਕੇ ਦਾ ਡੋਮ ਬਣਿਆ ਹੋਇਆ ਹੈ। ਜਾਇੰਟ ਦਾ ਮਤਲਬ ਬਹੁਤ ਵੱਡਾ ਡੋਮ ਹੈ। ਸਕਰੀਨ ਜਿਹੜੀ ਇਹਦੀ ਬਹੁਤ ਵੱਡੀ ਹੈ, ਤਾਂ ਨੈਚੁਰਲੀ ਬਹੁਤ ਵੱਡੀ ਸਕਰੀਨ ਹੈ ਤਾਂ ਬਹੁਤ ਵੱਡੀਆਂ ਵੱਡੀਆਂ, ਹਿਊਜ ਦਾ ਮਤਲਬ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਉਸ 'ਤੇ ਇਮੇਜਿਸ ਹੈ, ਪਿਕਚਰਸ ਹੈ, ਉਹ ਪ੍ਰੋਡਿਊਸ ਹੁੰਦੀਆਂ ਨੇ, ਉਹ ਸਾਨੂੰ ਦਿਖਦੀਆਂ ਨੇ। ਹੁਣ ਇਹ ਜਿਹੜੀਆਂ ਪਿਕਚਰਸ ਨੇ, ਕਿਉਂਕਿ ਐਡਾ ਵੱਡਾ ਸਕਰੀਨ ਹੈ, ਡੋਮ ਸਕਰੀਨ ਹੈ, ਸੈਮੀ ਸਰਕੂਲਰ ਡੋਮ ਹੈ, ਤੁਹਾਡੇ ਚਾਰੇ ਪਾਸੇ ਹੈ ਸਕਰੀਨ ਇਹ, ਤਾਂ ਜਿਹੜੀਆਂ ਉਹ ਇਮੇਜਿਸ ਪੈਦਾ ਹੁੰਦੀਆਂ ਸਕਰੀਨ 'ਤੇ, ਉਹ ਕੀ ਕਰਦੀਆਂ ਨੇ, ਸੋਰ ਐਂਡ ਸਵੂਪ ਅਬਵ, ਉਹ ਤੁਹਾਡੇ ਉੱਪਰੋਂ ਦੀ ਹੋ ਕੇ ਬੜੀ ਤੇਜ਼ੀ ਨਾਲ ਲੰਘ ਜਾਂਦੀਆਂ ਨੇ। ਸੋਰ ਦਾ ਮਤਲਬ ਉੱਪਰੋਂ ਦੀ ਹੋ ਕੇ, ਸਵੂਪ ਤੇਜ਼ੀ ਨਾਲ ਲੰਘ ਜਾਂਦੀਆਂ ਨੇ, ਤੁਹਾਨੂੰ ਪਤਾ ਹੀ ਨਹੀਂ ਚੱਲਦਾ। ਤੁਸੀਂ ਬੜਾ ਮਤਲਬ ਐਨ ਉਹਦੇ ਨਾਲ ਦੇਖਦੇ ਹੋ, ਤਾਂਗ ਨਾਲ ਦੇਖਦੇ ਹੋ ਕਿ ਹੋ ਕੀ ਰਿਹਾ। ਡਿਜ਼ਾਈਨ ਐਂਡ ਬਿਹਾਈਂਡ ਯੂ, ਅੱਛਾ ਫਿਰ ਤੁਹਾਡੇ ਕੋਲੋਂ ਦੀ ਲੰਘ ਜਾਂਦੀਆਂ ਨੇ। ਬਿਜ਼ਾਈਡ ਬਾਈ ਦਾ ਸਾਈਡ ਆਫ, ਤੁਹਾਡੇ ਕੋਲੋਂ ਦੀ ਲੰਘ ਜਾਂਦੀਆਂ ਨੇ। ਬਿਹਾਈਂਡ ਤੁਹਾਡੇ ਪਿੱਛੋਂ ਦੀ ਉਹ ਸਾਰੀਆਂ ਤਸਵੀਰਾਂ ਲੰਘਦੀਆਂ ਨੇ। ਤਾਂ ਹੁੰਦਾ ਕੀ ਹੈ ਕਿ ਇਸ ਨਾਲ ਇੱਕ ਸਪੈਕਟੈਕੂਲਰ, ਬਹੁਤ ਹੀ ਸ਼ਾਨਦਾਰ ਇਮਰਸੀਬਲ ਐਕਸਪੀਰੀਅੰਸ ਸਾਨੂੰ ਮਿਲਦਾ ਹੈ। ਇਮਰਸੀਬਲ ਜਿਸ 'ਚ ਅਸੀਂ ਪੂਰੀ ਤਰ੍ਹਾਂ ਖੋ ਜਾਂਦੇ ਹਾਂ, ਪੂਰੀ ਤਰ੍ਹਾਂ ਡੁੱਬ ਜਾਂਦੇ ਹਾਂ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਬੈਠੇ ਕਿੱਥੇ ਹਾਂ, ਸਾਨੂੰ ਹੋਰ ਹੀ ਦੁਨੀਆ ਦੀ ਫੀਲਿੰਗ ਆਉਂਦੀ ਹੈ। ਅਤੇ ਇਸ ਤਰ੍ਹਾਂ ਦਾ ਤਜਰਬਾ ਹੁੰਦਾ ਹੈ। ਅਤੇ ਵਾਕਈ ਬੇਟਾ ਇਹ ਜਿਹੜੀਆਂ ਫਿਲਮਸ ਹੁੰਦੀਆਂ, ਜਦੋਂ ਮੈਂ ਡੋਮ ਥੀਏਟਰ 'ਚ ਗਿਆ ਸੀ ਤਾਂ ਮੈਨੂੰ ਵੀ, ਮੇਰੇ ਲਈ ਵੀ ਇੱਕ ਨਵਾਂ ਐਕਸਪੀਰੀਅੰਸ ਸੀ, ਬਿਕੋਜ਼ ਆਪਾਂ ਨੂੰ ਆਮ ਤੌਰ 'ਤੇ ਇਹੋ ਜਿਹੇ ਥੀਏਟਰ ਦੇ ਵਿੱਚ ਬੈਠਣ ਦਾ ਮੌਕਾ ਨਹੀਂ ਮਿਲਦਾ। ਚਾਰੇ ਪਾਸੇ ਐਡੀ ਵੱਡੀ ਸਕਰੀਨ ਹੈ, ਤੁਹਾਨੂੰ ਲੱਗਦਾ ਹੈ ਕਿ ਸਾਰਾ ਕੁਛ ਆਪਣੇ ਸਾਹਮਣੇ ਹੀ ਹੋ ਰਿਹਾ ਅਤੇ ਆਪਾਂ ਵੀ ਉਸ ਦਾ ਹਿੱਸਾ, ਇਸ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ। The Lightspeed 3D Digital Theatre presents three-dimensional computer graphics, videos and the most advanced animations. ਤਾਂ ਬੇਟਾ ਇੱਕ ਹੋਰ ਰੂਮ ਹੈ, ਉਹਦੇ ਵਿੱਚ ਇੱਕ ਥੀਏਟਰ ਹੈ ਇੱਕ ਤਰ੍ਹਾਂ ਦਾ, ਉਸ ਨੂੰ ਅਸੀਂ ਲਾਈਟ ਸਪੀਡ 3D ਡਿਜੀਟਲ ਥੀਏਟਰ ਕਹਿੰਦੇ ਹਾਂ। ਤਾਂ 3D ਮੂਵੀਜ਼ ਬੇਟਾ ਤੁਸੀਂ ਦੇਖਿਆ ਹੋਣੀਆਂ, ਅੱਜ ਕੱਲ੍ਹ ਤਾਂ ਆ ਰਹੀਆਂ ਨੇ, ਈਵਨ ਕਿ 3D ਟੈਲੀਵਿਜ਼ਨਸ, LEDs ਵੀ ਆ ਗਈਆਂ। ਤਾਂ ਇੱਕ ਬਹੁਤ ਵੱਡੇ ਥੀਏਟਰ ਦੇ ਵਿੱਚ 3D ਮੂਵੀ ਦਿਖਾਈ ਜਾਂਦੀ ਹੈ ਤੁਹਾਨੂੰ। ਅਤੇ 3D ਬਹੁਤ ਹੀ ਜ਼ਿਆਦਾ ਅਲੱਗ ਤਰ੍ਹਾਂ ਦਾ ਐਕਸਪੀਰੀਅੰਸ ਹੁੰਦਾ ਹੈ। ਸਪੈਸ਼ਲ ਸਾਡੇ ਗੋਗਲਸ ਹੁੰਦੀਆਂ ਨੇ, 3D ਗੋਗਲਸ, ਉਹ ਪਾ ਕੇ ਸਾਨੂੰ ਦੇਖਣੀਆਂ ਪੈਂਦੀਆਂ ਨੇ, ਜਿਵੇਂ ਤੁਸੀਂ ਪਿਕ ਦੇ ਵਿੱਚ ਦੇਖ ਰਹੇ ਹੋ, ਕਿਉਂਕਿ ਉਹਦੇ ਵਿੱਚ 3 ਡਾਇਮੈਂਸ਼ਨਲ ਚੀਜ਼ਾਂ ਹੁੰਦੀਆਂ ਨੇ। 3 ਡਾਇਮੈਂਸ਼ਨਲ ਤੁਹਾਨੂੰ ਸਾਰੇ ਆਬਜੈਕਟਸ ਦਿਖਾਏ ਜਾਂਦੇ ਨੇ। ਤਾਂ ਕੰਪਿਊਟਰ ਗ੍ਰਾਫਿਕਸ ਨਾਲ ਬਣੇ ਹੁੰਦੇ ਨੇ, ਵੀਡੀਓਜ਼ ਹੁੰਦੇ ਨੇ, ਉਹ ਦਿਖਾਏ ਜਾਂਦੇ ਨੇ, ਅਤੇ ਬਹੁਤ ਹੀ ਐਡਵਾਂਸਡ ਐਨੀਮੇਸ਼ਨਸ ਦਿਖਾਈਆਂ ਜਾਂਦੀਆਂ ਨੇ। ਐਨੀਮੇਸ਼ਨ ਦਾ ਮਤਲਬ ਹੁੰਦੀਆਂ ਜਿਹੜੀਆਂ ਕਿ ਕੰਪਿਊਟਰ ਦੁਆਰਾ ਬਣਾਈਆਂ ਗਈਆਂ ਨੇ, ਰੀਅਲ ਨਹੀਂ ਹੁੰਦੀਆਂ, ਐਨੀਮੇਟਿਡ ਹੁੰਦੀਆਂ ਨੇ। ਇਹ ਵੀ ਬਹੁਤ ਵੱਡਾ ਐਕਸਪੀਰੀਅੰਸ ਹੁੰਦਾ ਬੇਟਾ। ਇਸ ਤੋਂ ਬਾਅਦ ਅਮੇਜ਼ਿੰਗ ਲਿਵਿੰਗ ਗੈਲਰੀ, ਮਸ਼ੀਨ ਗੈਲਰੀ ਪ੍ਰੈਜ਼ੈਂਟਸ ਦਾ ਇੰਟ੍ਰੀਕੇਟ ਸਟਰਕਚਰਸ ਐਂਡ ਫੰਕਸ਼ਨਸ ਆਫ ਦਾ ਹਿਊਮਨ ਬੋਡੀ ਯੂਜ਼ਿੰਗ ਲਾਰਜ ਹਿਊਮਨ ਮੋਡਲਸ। ਇੱਕ ਹੋਰ ਗੈਲਰੀ ਹੈ ਬੇਟਾ ਇੱਥੇ, ਅਮੇਜ਼ਿੰਗ ਲਿਵਿੰਗ ਮਸ਼ੀਨ ਗੈਲਰੀ ਕਹਿੰਦੇ ਆ ਇਹਨੂੰ। ਅਮੇਜ਼ਿੰਗ ਦਾ ਮਤਲਬ ਬਹੁਤ ਹੀ ਅਮੇਜ਼ ਕਰਨ ਵਾਲੀ, ਹੈਰਾਨ ਕਰਨ ਵਾਲੀ। ਲਿਵਿੰਗ ਮਸ਼ੀਨ ਗੈਲਰੀ, ਮਸ਼ੀਨ ਗੈਲਰੀ ਗੈਲਰੀ ਹੈ ਉੱਥੇ। ਪ੍ਰੈਜ਼ੈਂਟਸ ਦਾ ਇੰਟ੍ਰੀਕੇਟ ਸਟਰਕਚਰਸ, ਇੰਟ੍ਰੀਕੇਟ ਮਤਲਬ ਕੰਪਲੈਕਸ, ਬਹੁਤ ਹੀ ਜ਼ਿਆਦਾ ਜਿਹੜੀਆਂ ਕਿ ਗੁੰਝਲਦਾਰ ਹੁੰਦੀਆਂ ਨੇ। ਤਾਂ ਇੰਟ੍ਰੀਕੇਟ ਦਾ ਮਤਲਬ ਹੁੰਦਾ ਹੈ ਕੰਪਲੈਕਸ। ਤਾਂ ਕੰਪਲੈਕਸ ਸਟਰਕਚਰਸ ਦਾ ਮਤਲਬ ਜਿਹੜੀਆਂ ਬਣਤਰਾਂ ਹੁੰਦੀਆਂ ਨੇ ਸਾਡੀਆਂ ਸਰੀਰ ਦੀਆਂ। ਤੁਹਾਨੂੰ ਪਤਾ ਹੈ ਸਰੀਰ ਬਹੁਤ ਹੀ ਕੰਪਲੈਕਸ ਇੱਕ ਤਰ੍ਹਾਂ ਦੀ ਸਾਡੀ ਬੋਡੀ ਹੁੰਦੀ ਹੈ। ਤਾਂ ਉਹਦੇ ਫੰਕਸ਼ਨਸ ਦਿਖਾਏ ਗਏ ਆ ਹਿਊਮਨ ਬੋਡੀ ਦੇ ਜਗ੍ਹਾ ਜਗ੍ਹਾ, ਅਤੇ ਕਿਸ ਤਰ੍ਹਾਂ ਹਿਊਮਨ ਮੋਡਲਸ ਦੇ ਨਾਲ ਪ੍ਰਦਰਸ਼ਿਤ ਕੀਤਾ ਗਿਆ, ਜਿਵੇਂ ਤੁਸੀਂ ਉਸ ਦਾ ਇੱਕ ਪਿਕ ਵੀ ਦੇਖ ਰਹੇ ਹੋ। ਦਾ ਫਲਾਈਟ ਸਿਮੂਲੇਟਰ ਪ੍ਰੋਵਾਈਡਸ ਦਾ ਵਿਜ਼ਿਟਰਸ ਅ ਸੈਂਸ ਆਫ ਐਡਵੈਂਚਰ। ਤਾਂ ਬੇਟਾ ਇਹ ਜਿਹੜਾ ਸਾਇੰਸ ਸਿਟੀ ਹੈ ਨਾ, ਇਹਦੇ 'ਚ ਤੁਸੀਂ ਲਾ ਲਓ ਕਿ ਅਦਭੁਤ ਨਜ਼ਾਰਿਆਂ ਦੀ ਕਮੀ ਨਹੀਂ ਹੈ। ਤਾਂ ਇੱਕ ਹੋਰ ਨਜ਼ਾਰਾ ਹੈ ਜਿਸ ਨੂੰ ਫਲਾਈਟ ਸਿਮੂਲੇਟਰ ਕਹਿੰਦੇ ਨੇ। ਤਾਂ ਸਿਮੂਲੇਟਰ ਦਾ ਮਤਲਬ ਪਹਿਲਾਂ ਤੁਸੀਂ ਸਮਝ ਲਓ ਬੇਟਾ, ਸਿਮੂਲੇਟਰ ਦਾ ਮਤਲਬ ਇਹ ਹੁੰਦਾ ਹੈ ਕਿ ਕੋਈ ਅਜਿਹੀ ਆਪਾਂ ਇੱਕ ਬਣਾਉਟੀ ਜਿਹੀ ਚੀਜ਼ ਬਣਾ ਦਈਏ ਜਿਸ ਦੇ ਵਿੱਚ ਸਾਨੂੰ ਬਿਲਕੁਲ ਅਸਲੀ ਵਰਗਾ ਸਾਨੂੰ ਤਜਰਬਾ ਮਿਲੇ। ਜਿਵੇਂ ਕਿ ਹੁਣ ਫਲਾਈਟ ਸਿਮੂਲੇਟਰ ਹੈ। ਫਲਾਈਟ ਸਿਮੂਲੇਟਰ ਮਤਲਬ ਇੱਕ ਅਜਿਹਾ, ਜਿਸ ਤਰ੍ਹਾਂ ਤੁਸੀਂ ਪਿਕ ਦੇ ਵਿੱਚ ਦੇਖ ਰਹੇ ਹੋ, ਕਿ ਇੱਕ ਅਜਿਹਾ ਤੁਹਾਨੂੰ ਐਰੋਪਲੇਨ ਟਾਈਪ
ਇੱਕ ਤੁਹਾਨੂੰ ਬਣਾਉਟੀ ਜਿਹੀ ਚੀਜ਼ ਦੇ ਵਿੱਚ ਤੁਹਾਨੂੰ ਬਿਠਾਤਾ ਜਾਂਦਾ ਹੈ, ਪਰ ਜਦੋਂ ਉਸ ਨੂੰ ਚਲਾਇਆ ਜਾਂਦਾ ਹੈ, ਉਸ ਸਿਮੂਲੇਟਰ ਨੂੰ ਚਲਾਇਆ ਜਾਂਦਾ ਹੈ, ਤਾਂ ਤੁਹਾਨੂੰ ਐਂ ਲੱਗਦਾ ਹੈ ਕਿ ਵਾਕਈ ਅਸੀਂ ਐਰੋਪਲੇਨ 'ਚ ਬੈਠੇ ਹਾਂ, ਅਸੀਂ ਫਲਾਈਟ ਮਤਲਬ ਫਲਾਈਟ ਜਿਵੇਂ ਆਪਾਂ ਫਲਾਈਟ 'ਚ ਬੈਠੇ ਹੁੰਦੇ ਹਾਂ, ਉਵੇਂ ਤੁਹਾਨੂੰ ਇਸ ਤਰ੍ਹਾਂ ਦੀ ਤੁਹਾਨੂੰ ਫੀਲਿੰਗ ਆਉਂਦੀ ਹੈ। ਤਾਂ ਫਲਾਈਟ ਸਿਮੂਲੇਟਰ ਕੀ ਕਰਦਾ ਹੈ ਕਿ ਇੱਕ ਅਲੱਗ ਤਰ੍ਹਾਂ ਦਾ ਐਡਵੈਂਚਰ, ਅ ਸੈਂਸ ਆਫ ਐਡਵੈਂਚਰ, ਇੱਕ ਐਡਵੈਂਚਰ ਦੀ ਭਾਵਨਾ ਆਉਂਦੀ ਹੈ ਤੁਹਾਡੇ ਅੰਦਰ ਵੀ ਕਿ ਤੁਸੀਂ ਅਲੱਗ ਜਿਹੀ ਚੀਜ਼ ਕਰ ਰਹੇ ਹੋ। ਤਾਂ ਇਸ ਤਰ੍ਹਾਂ ਜਿਹੜੇ ਵਿਜ਼ਟਰਸ ਹੁੰਦੇ ਨੇ ਉਹਨਾਂ ਨੂੰ ਸੈਂਸ ਆਫ ਐਡਵੈਂਚਰ ਦੀ ਫੀਲਿੰਗ ਆਉਂਦੀ ਹੈ। The laser theatre presents laser shows that carry the visitors to a wonderland to experience a mind-boggling mix of sound and laser beams। ਤਾਂ ਇਸੇ ਤਰ੍ਹਾਂ ਦਾ ਬੇਟਾ ਇੱਕ ਹੋਰ ਥੀਏਟਰ ਹੈ, ਲੇਜ਼ਰ ਥੀਏਟਰ ਕਹਿੰਦੇ ਆ ਇਹਨੂੰ। ਤੇ ਇਹਦੇ ਵਿੱਚ ਕੀ ਹੁੰਦਾ, ਤੁਹਾਨੂੰ ਲੇਜ਼ਰ ਸ਼ੋਜ਼ ਦਿਖਾਇਆ ਜਾਂਦਾ ਹੈ। ਲੇਜ਼ਰ ਹੁੰਦੀਆਂ ਨਾ, ਤੁਹਾਨੂੰ ਹਾਈ ਇੰਟੈਂਸਿਟੀ ਬੀਮਸ ਹੁੰਦੀਆਂ ਲਾਈਟ ਦੀਆਂ, ਜਿਹਦੇ ਨਾਲ ਤੁਹਾਨੂੰ ਸ਼ੋਅ ਦਿਖਾਇਆ ਜਾਂਦਾ ਹੈ। ਜਿਸ ਤਰ੍ਹਾਂ ਕਿ ਤੁਸੀਂ ਪਿਕ ਦੇ ਵਿੱਚ ਦੇਖ ਰਹੇ ਹੋ, ਤਾਂ ਵਿਜ਼ਟਰਸ ਬੈਠੇ ਹੁੰਦੇ ਨੇ, ਤਾਂ ਉਹਨਾਂ ਨੂੰ ਇਸ ਤਰ੍ਹਾਂ ਦਾ ਤਜਰਬਾ ਨਜ਼ਰ ਆਉਂਦਾ ਹੈ, ਵੰਡਰਲੈਂਡ 'ਚ ਪਹੁੰਚ ਗਏ, ਜਿਵੇਂ ਜਿਵੇਂ ਕਿਸੇ ਅਜੀਬ ਜਿਹੀ ਦੁਨੀਆ 'ਚ ਪਹੁੰਚ ਗਏ। ਮਾਈਂਡ ਬੋਗਲਿੰਗ ਦਾ ਮਤਲਬ ਜਿਹੜਾ ਤੁਹਾਡੇ ਮਨ ਨੂੰ ਬਸ ਐਨ ਖੁਸ਼ੀ ਨਾਲ ਭਰਪੂਰ ਕਰ ਦੇਵੇ, ਜਿੱਥੇ ਤੁਹਾਨੂੰ ਐ ਲੱਗੇ ਕਿ ਹੈ ਆਹ ਹੋ ਕੀ ਰਿਹਾ, ਮੈਂ ਕਿਹੜੀ ਦੁਨੀਆ 'ਚ ਫਿਰਦਾ ਹਾਂ। ਉਹੀ ਜਿਹੀਆਂ ਬਾਰ-ਬਾਰ ਫੀਲਿੰਗਸ। ਅਤੇ ਸਾਊਂਡ ਦੀ ਵੀ ਮਿਕਸ ਹੁੰਦੀ ਹੈ, ਲੇਜ਼ਰ ਬੀਮ, ਇਹ ਦੋ ਚੀਜ਼ਾਂ ਦੀ ਜਿਹੜੀ ਮਿਕਸਿੰਗ ਹੁੰਦੀ ਹੈ, ਸਾਊਂਡ ਅਤੇ ਲੇਜ਼ਰ ਬੀਮਸ, ਇਹਦੇ ਨਾਲ ਤੁਸੀਂ ਬਹੁਤ ਜ਼ਿਆਦਾ ਇੱਕ ਅਲੱਗ ਜਿਹਾ ਹੀ ਤਜਰਬਾ ਜਿਹੜਾ ਫੀਲ ਕਰਦੇ ਹੋ। ਲੇਜ਼ਰ ਸ਼ੋਅ ਦੇ ਵਿੱਚ ਕੀ ਹੁੰਦਾ ਹੈ ਕਿ ਨਾ, ਹਵਾ ਦੇ ਵਿੱਚ ਹੀ ਤੁਹਾਨੂੰ ਐਂ ਲੱਗਦਾ ਜਿਵੇਂ ਕਿਸੇ ਤਰ੍ਹਾਂ ਦੀਆਂ ਸ਼ੇਪਸ ਬਣ ਰਹੀਆਂ, ਜਿਵੇਂ ਇੰਡੀਆ ਦਾ ਮੈਪ ਬਣ ਗਿਆ ਜਾਂ ਤਾਜ ਮਹਿਲ ਬਣ ਗਿਆ। ਸ਼ਾਇਦ ਤੁਸੀਂ ਕਦੇ ਲਾਈਵ ਯੂਟਿਊਬ ਦੇ ਵਿੱਚ ਦੇਖਿਆ ਹੋਣਾ ਕਿਸੇ ਪ੍ਰੋਗਰਾਮ ਦੇ ਵਿੱਚ। ਤਾਂ ਇਸ ਤਰ੍ਹਾਂ ਦਾ ਲੇਜ਼ਰ ਸ਼ੋਅ ਤੁਹਾਨੂੰ ਸਾਇੰਸ ਸਿਟੀ ਦੇ ਵਿੱਚ ਦਿਖਾਇਆ ਜਾਂਦਾ ਹੈ। ਤਾਂ ਹੁਣ ਆਉਂਦਾ ਜੀ ਜ਼ਿਕਰ ਡਾਇਨਾਸੌਰ ਪਾਰਕ ਦਾ। ਡਾਇਨਾਸੌਰ ਪਾਰਕ ਡਿਸਪਲੇਜ਼ ਦਾ ਐਵੋਲਿਊਸ਼ਨ ਆਫ ਡਾਇਨਾਸੌਰਸ ਐਂਡ ਦਾ ਪ੍ਰੋਬੇਬਲ ਰੀਜ਼ਨ ਫॉर देयर ਐਕਸਟਿੰਕਸ਼ਨ। ਹੁਣ ਜਿਹੜਾ ਡਾਇਨਾਸੌਰ ਪਾਰਕ ਹੈ, ਇਹ ਨਾ ਓਪਨ 'ਚ ਬਣਿਆ ਹੋਇਆ ਹੈ, ਅਤੇ ਡਾਇਨਾਸੌਰਸ ਦੀਆਂ ਬਹੁਤ ਤਰ੍ਹਾਂ ਦੀਆਂ ਸ਼ੇਪਸ ਮਿਲਦੀਆਂ ਤੁਹਾਨੂੰ ਦੇਖਣ ਲਈ, ਵੱਡੀਆਂ ਤੋਂ ਵੱਡੀਆਂ ਮਿਲਦੀਆਂ। ਇੱਕ ਵਾਰੀ ਤਾਂ ਦੇਖ ਕੇ ਐਂ ਲੱਗਦਾ ਜਿਵੇਂ ਕੋਈ ਜ਼ਿੰਦਾ ਦਾ ਡਾਇਨਾਸੌਰ ਬੈਠਾ ਹੋਵੇ। ਤਾਂ ਇਹ ਪਾਰਕ ਕੀ ਕਰਦਾ, ਇਹ ਡਿਸਪਲੇਜ਼ ਦੀ ਐਵੋਲਿਊਸ਼ਨ ਦਾ ਮਤਲਬ ਕਿ ਕਿਸ ਤਰ੍ਹਾਂ ਡਾਇਨਾਸੌਰਸ ਮਤਲਬ ਉਹਨਾਂ ਦੀ ਉਤਪਤੀ ਹੋਈ, ਕਿਵੇਂ ਵਿਕਾਸ ਹੋਇਆ, ਪਹਿਲਾਂ ਉਹਨਾਂ ਦਾ ਕਿਸ ਤਰ੍ਹਾਂ ਦਾ ਰੂਪ ਸੀ, ਫਿਰ ਉਸ ਤੋਂ ਬਾਅਦ ਕਿੱਦਾਂ ਦਾ ਰੂਪ ਬਣਿਆ। ਅਤੇ ਫਿਰ ਬਾਅਦ ਦੇ ਵਿੱਚ ਇਹ ਵੀ ਦਿਖਾਇਆ ਜਾਂਦਾ ਦਾ ਪ੍ਰੋਬੇਬਲ ਰੀਜ਼ਨ, ਪ੍ਰੋਬੇਬਲ ਮਤਲਬ ਕਿ ਜਿਹੜੇ ਹੋ ਸਕਦੇ ਨੇ, ਪ੍ਰੋਬੇਬਲ ਰੀਜ਼ਨਸ ਕਾਰਨ ਸੀਗੇ ਫॉर देयर ਐਕਸਟਿੰਕਸ਼ਨ ਦਾ ਮਤਲਬ ਕਿ ਉਹ ਅਲੋਪ ਕਿਵੇਂ ਹੋ ਗਏ ਦੁਨੀਆ 'ਚੋਂ, ਕਿਹੜੇ ਕਾਰਨ ਸੀ ਜਿਨ੍ਹਾਂ ਕਰਕੇ ਡਾਇਨਾਸੌਰਸ ਖਤਮ ਹੋ ਗਏ ਦੁਨੀਆ 'ਚ। ਤਾਂ ਇਹ ਸਾਰੇ ਡਾਇਨਾਸੌਰ ਜਿਹੜੇ ਨੇ ਇਹ ਦਿਖਾਏ ਜਾਂਦੇ ਨੇ। ਤਾਂ ਜਿਸ ਤਰ੍ਹਾਂ ਤੁਹਾਨੂੰ ਪਿਕ ਦੇ ਵਿੱਚ ਵੀ ਬੇਟਾ ਨਜ਼ਰ ਆ ਰਿਹਾ ਹੈ ਕਿ ਤਰ੍ਹਾਂ ਦੇ ਡਾਇਨਾਸੌਰਸ ਦਿਖਾਏ ਜਾਂਦੇ ਨੇ। ਬੜੇ ਹੀ ਚਿਲਡਰਨ ਨੂੰ ਤਾਂ ਬਹੁਤ ਜ਼ਿਆਦਾ ਇਹ ਪਾਰਕ ਅਟਰੈਕਟ ਕਰਦਾ ਹੈ, ਕਾਫੀ ਟਾਈਮ ਉੱਥੇ ਗੁਜ਼ਾਰਦੇ ਨੇ। There is also a kids park containing tunnels, rides, bounces, etc. and an artificial lake that allows the visitors to indulge in boating। ਤਾਂ ਇੱਕ ਕਿਡਸ ਪਾਰਕ ਵੀ ਹੈ, ਬੱਚਿਆਂ ਦਾ ਪਾਰਕ ਵੀ ਹੈ ਸਪੈਸ਼ਲ, ਜਿਹਦੇ ਵਿੱਚ ਟਨਲਸ ਨੇ, ਗੁਫਾਵਾਂ ਨੇ, ਰਾਈਡਸ ਨੇ, ਝੂਲੇ ਨੇ, ਬਾਊਂਸਰਸ ਨੇ ਜਿਹੜੇ ਤੁਹਾਨੂੰ ਚੱਕ ਕੇ ਪਰਾਂ ਮਾਰਦੇ ਨੇ, ਇਹੋ ਜਿਹੀਆਂ ਚੀਜ਼ਾਂ। ਐਂਡ ਆਰਟੀਫਿਸ਼ੀਅਲ ਲੇਕ, ਇੱਕ ਆਰਟੀਫਿਸ਼ੀਅਲ ਲੇਕ ਵੀ ਹੈ, ਮਤਲਬ ਬਣਾਉਟੀ ਬਣਾਈ ਹੋਈ ਇੱਕ ਲੇਕ ਹੈ, ਪਾਣੀ ਆ ਉਸ 'ਚ, ਅਤੇ ਬੋਟਿੰਗ ਹੁੰਦੀ ਹੈ, ਵਿਜ਼ਟਰ ਉਸ ਦੇ ਵਿੱਚ ਬੋਟਿੰਗ ਕਰ ਸਕਦੇ ਨੇ। ਤਾਂ ਕਾਫੀ ਜ਼ਿਆਦਾ ਉੱਥੇ ਰਿਲੈਕਸ ਤੁਸੀਂ ਕਰ ਸਕਦੇ ਹੋ। ਤਾਂ ਸਾਰਾ ਕੁਝ ਦੇਖਣ ਤੋਂ ਬਾਅਦ ਜਦੋਂ ਬੰਦਾ ਥੋੜ੍ਹਾ ਥੱਕ ਜਾਂਦਾ, ਤਾਂ ਉੱਥੇ ਆ ਕੇ ਉਹ ਉਸ ਦੇ ਵਿੱਚ ਉਸ ਜਿਹੜਾ ਕਿਡਸ ਪਾਰਕ ਹੈ ਉੱਥੇ ਰਿਲੈਕਸ ਕੀਤਾ ਜਾ ਸਕਦਾ ਹੈ। ਵਿਦ ਆਲ ਦਾ ਵੰਡਰਫੁਲ ਅਟਰੈਕਸ਼ਨਸ, ਅ ਵਿਜ਼ਿਟ ਟੂ ਦਾ ਸਾਇੰਸ ਸਿਟੀ ਵੁੱਡ ਬੀ ਹਾਈਲੀ ਇਨਫੋਰਮੇਟਿਵ ਐਂਡ ਇੰਜੋਏਬਲ। ਹੁਣ ਇਹ ਸਾਰੇ ਅਦਭੁਤ ਅਟਰੈਕਸ਼ਨ ਜਿਹੜੀਆਂ ਦਿਲ ਖਿੱਚਵੀਆਂ ਅਦਭੁਤ ਜਿਹੜੀਆਂ ਸਾਰੀਆਂ ਦ੍ਰਿਸ਼ ਨੇ, ਤਾਂ ਇਸ ਤਰੀਕੇ ਦੇ ਨਾਲ ਅ ਵਿਜ਼ਿਟ ਟੂ ਦਾ ਸਾਇੰਸ ਸਿਟੀ ਵੱਲ ਜੇਕਰ ਅਸੀਂ ਸੈਰ ਕਰਨ ਜਾਈਏ, ਇਹ ਬਹੁਤ ਹੀ ਜ਼ਿਆਦਾ ਇਨਫੋਰਮੇਟਿਵ ਹੁੰਦੀ ਹੈ, ਜਾਣਕਾਰੀ ਭਰਪੂਰ ਹੁੰਦੀ ਹੈ, ਅਤੇ ਇੰਜੋਏਬਲ ਤਾਂ ਹੁੰਦੀ ਹੀ ਹੈ। ਤਾਂ ਉਮੀਦ ਹੈ ਬੱਚਿਓ ਕਿ ਤੁਹਾਨੂੰ ਇਹ ਸਾਰਾ ਪੈਸੇ ਸਮਝ ਆ ਗਿਆ ਹੋਏਗਾ। ਹੁਣ ਅਸੀਂ ਇਸ ਦੇ ਕੁਐਸਚਨ ਆਨਸਰਸ ਕਰਦੇ ਹਾਂ। ਪਹਿਲਾ ਕੁਐਸਚਨ ਹੈ, ਤੁਹਾਨੂੰ ਪਤਾ ਹੈ ਮਲਟੀਪਲ ਚੋਇਸ ਆਪਸ਼ਨ ਵਾਲਾ ਕੁਐਸਚਨ ਹੁੰਦਾ ਹੈ ਕਿ ਵਿਚ ਫੈਸਿਲਿਟੀ ਪ੍ਰੋਵਾਈਡਸ ਅ ਸੈਂਸ ਆਫ ਐਡਵੈਂਚਰ। ਕਿਹੜੀ ਫੈਸਿਲਿਟੀ ਹੈ ਜਿਸ ਦੇ ਨਾਲ ਸਾਨੂੰ ਆ ਸੈਂਸ ਆਫ ਐਡਵੈਂਚਰ ਫੀਲ ਹੁੰਦੀ ਹੈ। ਅਤੇ ਅਸੀਂ ਬੇਟਾ ਇਹ ਪੜ੍ਹ ਚੁੱਕੇ ਪੈਰੇ ਦੇ ਵਿੱਚ ਕਿ ਆ ਸੈਂਸ ਆਫ ਐਡਵੈਂਚਰ ਜਿਹੜੀ ਹੈ ਸਾਨੂੰ ਇਹ ਫੀਲ ਹੁੰਦੀ ਹੈ ਦਾ ਫਲਾਈਟ ਸਿਮੂਲੇਟਰ ਦੇ ਵਿੱਚ। ਫਲਾਈਟ ਸਿਮੂਲੇਟਰ ਤੁਹਾਨੂੰ ਮੈਂ ਇੱਕ ਪਿਕ ਵੀ ਦਿਖਾਈ ਸੀ, ਜਿਸ ਦੇ ਵਿੱਚ ਕਿ ਇੱਕ ਆਰਟੀਫਿਸ਼ੀਅਲ ਜਾਂ ਜਿਹੜਾ ਐਰੋਪਲੇਨ ਹੈ ਉਸ ਦੇ ਵਿੱਚ ਬਿਠਾਇਆ ਜਾਂਦਾ ਹੈ, ਅਤੇ ਫਿਰ ਉਹ ਐਰੋਪਲੇਨ ਦੇ ਵਿੱਚ ਜਦ ਤੁਸੀਂ ਬੈਠਦੇ ਹੋ ਅਤੇ ਉਹ ਮਸ਼ੀਨ ਨੂੰ ਚਲਾਇਆ ਜਾਂਦਾ ਹੈ ਸਿਮੂਲੇਟਰ ਨੂੰ, ਤਾਂ ਤੁਹਾਨੂੰ ਐਂ ਲੱਗਦਾ ਹੈ ਕਿ ਅਸੀਂ ਵਾਕਈ ਐਰੋਪਲੇਨ 'ਚ ਬੈਠੇ ਹਾਂ। ਤਾਂ ਇਹ ਜਿਹੜੀ ਸੈਂਸ ਆਫ ਐਡਵੈਂਚਰ ਹੈ ਤੁਹਾਨੂੰ ਫਲਾਈਟ ਸਿਮੂਲੇਟਰ ਦੇ ਵਿੱਚ ਫੀਲ ਹੁੰਦੀ ਹੈ। ਕਿਡਸ ਪਾਰਕ 'ਚ ਤੁਸੀਂ ਸਿਰਫ ਰਿਲੈਕਸ ਕਰਦੇ ਹੋ। ਡੋਮ ਥੀਏਟਰ ਦੇ ਵਿੱਚ ਅਲੱਗ ਤਰ੍ਹਾਂ ਦੀ ਥੀਏਟਰ ਹੈ, ਜਿਹੜੀ ਤੁਹਾਨੂੰ ਲਾਰਜ ਫਾਰਮੈਟ ਫਿਲਮਸ ਦਿਖਾਈਆਂ ਜਾਂਦੀਆਂ ਨੇ। ਅਤੇ ਜਿਹੜਾ ਲੇਜ਼ਰ ਥੀਏਟਰ ਦੇ ਵਿੱਚ ਤੁਹਾਨੂੰ ਲੇਜ਼ਰ ਸ਼ੋਅ ਵਿਦ ਮਿਊਜ਼ਿਕ ਦਿਖਾਇਆ ਜਾਂਦਾ ਹੈ, ਲੇਕਿਨ ਆ ਸੈਂਸ ਆਫ ਐਡਵੈਂਚਰ ਫਲਾਈਟ ਸਿਮੂਲੇਟਰ ਦੇ ਵਿੱਚ। ਸੈਕਿੰਡ ਕੁਐਸਚਨ ਹੈ ਜੀ ਸਾਡਾ ਕਿ ਲਾਰਜ ਹਿਊਮਨ ਮਾਡਲਸ ਆਰ ਫਾਊਂਡ ਇਨ।
ਵੱਡੇ ਵੱਡੇ ਹਿਊਮਨ ਦੇ ਮਾਡਲਸ ਕਿੱਥੇ ਮਿਲਦੇ ਨੇ। ਤਾਂ ਜਿਹੜੀ ਅਮੇਜ਼ਿੰਗ ਲਿਵਿੰਗ ਮਸ਼ੀਨ ਗੈਲਰੀ ਹੈ, ਮੈਂ ਪਿਕ ਵੀ ਦਿਖਾਈ ਸੀ ਤੁਹਾਨੂੰ ਉੱਪਰ, ਤਾਂ ਉਹਦੇ ਵਿੱਚ ਇਹ ਤੁਹਾਨੂੰ ਵੱਡੇ ਵੱਡੇ ਹਿਊਮਨ ਮਾਡਲਸ ਦੇ, ਆਈਜ਼ ਦੇ, ਹਾਰਟ ਦੇ, ਇਹ ਸਾਰੇ ਤੁਹਾਨੂੰ ਦੇਖਣ ਨੂੰ ਮਿਲਦੇ ਨੇ। ਡਾਇਨਾਸੌਰ ਪਾਰਕ ਨਹੀਂ ਹੈ, ਡਿਜੀਟਲ ਥੀਏਟਰ ਨਹੀਂ ਹੈ, ਲੇਜ਼ਰ ਥੀਏਟਰ ਨਹੀਂ ਹੈ। ਤਾਂ ਥਰਡ ਕੁਐਸਚਨ ਅਤੇ ਫੋਰਥ ਕੁਐਸਚਨ ਤੁਹਾਨੂੰ ਪਤਾ ਬੇਟਾ ਡਾਇਰੈਕਟ ਕੁਐਸਚਨ ਹੁੰਦੇ ਆ, ਸਾਨੂੰ ਇਹ ਲਿਖਣੇ ਪੈਂਦੇ ਆ ਲਾਈਨਸ ਬਣਾ ਕੇ। ਵੇਅਰ ਇਜ਼ ਦਾ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਲੋਕੇਟਿਡ। ਵੇਅਰ ਦਾ ਮਤਲਬ ਕਿੱਥੇ, ਕਿੱਥੇ ਹੈ ਜੀ ਇਹ ਪੁਸ਼ਪਾ ਗੁਜਰਾਲ ਸਿਟੀ। ਤਾਂ ਪਹਿਲੀ ਉਹ ਜਿਹੜੀ ਸਾਡਾ ਲਾਈਨ ਹੈ ਉਹਦਾ ਪੂਰਾ ਆਨਸਰ ਹੈ ਬੇਟਾ ਕਿ ਪੁਸ਼ਪਾ, ਇੱਥੋਂ ਲੈ ਲਓ ਤੁਸੀਂ, ਪੁਸ਼ਪਾ ਗੁਜਰਾਲ ਸਾਇੰਸ ਸਿਟੀ ਇਜ਼ ਲੋਕੇਟਿਡ, ਇੱਥੇ ਇਜ਼ ਪਾ ਲਓ, ਇਜ਼ ਲੋਕੇਟਿਡ ਔਨ ਜਲੰਧਰ ਕਪੂਰਥਲਾ ਰੋਡ। ਬਸ ਇੰਨਾ ਆਨਸਰ ਪਾ ਲਓ ਜੀ, ਇਜ਼ ਪਾ ਕੇ ਤੁਹਾਡਾ ਆਨਸਰ ਕੰਪਲੀਟ ਹੋ ਜਾਏਗਾ ਕਿ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਇਜ਼ ਲੋਕੇਟਿਡ ਔਨ ਜਲੰਧਰ ਕਪੂਰਥਲਾ ਰੋਡ। ਬਸ ਇੰਨਾ ਹੀ ਆਨਸਰ ਹੈ ਜੀ। ਅਤੇ ਫਿਰ ਸਾਡਾ ਫੋਰਥ ਕੁਐਸਚਨ ਆਉਂਦਾ ਹੈ ਜੀ ਕਿ ਵਾਟ ਇਜ਼ ਡਿਸਪਲੇਡ ਇਨ ਦਾ ਡਾਇਨਾਸੌਰ ਪਾਰਕ। ਮੈਂ ਤੁਹਾਨੂੰ ਦੱਸ ਚੁੱਕਿਆ ਬੇਟਾ, ਡਾਇਨਾਸੌਰ ਪਾਰਕ ਦੇ ਵਿੱਚ ਡਾਇਨਾਸੌਰਸ ਦੀਆਂ ਸ਼ੇਪਸ ਦਿਖਾਈਆਂ ਗਈਆਂ ਨੇ, ਉਹਨਾਂ ਦੀ ਐਵੋਲਿਊਸ਼ਨ ਦਿਖਾਈ ਗਈ ਹੈ ਅਤੇ ਇਹ ਦਿਖਾਈ ਗਈ ਹੈ ਕਿ ਉਹ ਕਿਵੇਂ ਅਲੋਪ ਹੋ ਗਏ, ਐਕਸਟਿੰਕਸ਼ਨ ਦਿਖਾਈ ਗਈ ਹੈ। ਤਾਂ ਪੂਰੀ ਲਾਈਨ ਤੁਸੀਂ ਚੱਕ ਕੇ ਸੇਮ ਐਜ਼ ਇਟ ਇਜ਼ ਇਹਦੇ 'ਚ ਲਿਖ ਸਕਦੇ ਹੋ। ਇੱਥੋਂ ਚੱਕ ਲਓ ਜੀ, ਦਾ ਡਾਇਨਾਸੌਰ ਪਾਰਕ ਡਿਸਪਲੇਜ਼ ਦੀ ਐਵੋਲਿਊਸ਼ਨ ਆਫ ਡਾਇਨਾਸੌਰਸ ਐਂਡ ਦਾ ਪ੍ਰੋਬੇਬਲ ਰੀਜ਼ਨਸ ਫॉर देयर ਐਕਸਟਿੰਕਸ਼ਨ। ਬਿਲਕੁਲ ਇਹੀ ਪੁੱਛਿਆ ਹੈ, ਇਹੀ ਲਾਈਨ ਲਿਖੀ ਹੋਈ ਹੈ, ਸਾਨੂੰ ਆਪਣੇ ਕੋਲੋਂ ਕਰਨ ਦੀ ਕੁਛ ਜ਼ਰੂਰਤ ਨਹੀਂ। ਤਾਂ ਇਹੀ ਅਸੀਂ ਲਾਈਨ ਇਹਦਾ ਆਨਸਰ ਲਿਖ ਸਕਦੇ ਹਾਂ। ਤਾਂ ਇਸ ਤਰੀਕੇ ਨਾਲ ਸਾਡਾ ਇਹ ਫੋਰਥ ਕੁਐਸਚਨ ਪੂਰਾ ਹੋ ਜਾਂਦਾ ਹੈ। ਫਿਫਥ ਕੁਐਸਚਨ ਤੁਹਾਨੂੰ ਪਤਾ ਬੇਟਾ ਕਿ ਇਹ ਜਿਹੜਾ ਫਿਲਿੰਗ ਦਾ ਬਲੈਂਕਸ ਆਉਂਦੀ ਹੈ, ਜਿਹੜਾ ਸੈਂਟੈਂਸ ਆਉਂਦਾ ਹੈ, ਇਹ ਬਾਹਰੋਂ ਵੀ ਆ ਜਾਂਦਾ ਕਈ ਵਾਰੀ ਅਤੇ ਅੰਦਰੋਂ ਵੀ ਆ ਜਾਂਦਾ ਪੈਸੇਜ 'ਚੋਂ। ਜ਼ਿਆਦਾਤਰ ਇਹ ਬਾਹਰੋਂ ਆਉਂਦਾ, ਲੇਕਿਨ ਇਹਦੇ ਵਿੱਚ ਜਿਹੜਾ ਆਪਾਂ ਇੱਥੇ ਆਨਸਰ ਭਰਨਾ ਹੈ, ਜਿਹੜਾ ਆਪਾਂ ਵਰਡ ਭਰਨਾ ਹੈ, ਉਹ ਪੈਸੇਜ 'ਚੋਂ ਭਰਨਾ ਹੈ। ਤਾਂ ਇਸ ਤਰੀਕੇ ਦੇ ਨਾਲ ਅਸੀਂ ਇਹ ਵਾਲਾ ਭਰਨਾ ਹੈ ਕਿ ਕਿਸ ਤਰ੍ਹਾਂ ਹੋਏਗਾ। ਤਾਂ ਪਹਿਲਾਂ ਅਸੀਂ ਪੜ੍ਹ ਲੈਂਦੇ ਹਾਂ ਕਿ ਦਾ ਵਰਕਸ ਆਫ ਫੇਮਸ ਪੇਂਟਰਸ ਆਰ ਡੈਸ਼ ਇਨ ਦਾ ਟੈਗੋਰ ਗੈਲਰੀ। ਇੱਥੇ ਟੈਗੋਰ ਆਰਟ ਹੈ, ਆਰਟ ਮਿਸ ਹੋ ਗਿਆ, ਇੱਥੇ ਆਪਾਂ ਪਾ ਲੈਂਦੇ ਹਾਂ ਟੈਗੋਰ ਆਰਟ ਗੈਲਰੀ। ਕਿ ਟੈਗੋਰ ਆਰਟ ਗੈਲਰੀ ਹੈ ਅਤੇ ਉਸ ਦੇ ਵਿੱਚ ਫੇਮਸ ਪ੍ਰਸਿੱਧ ਪੇਂਟਰਾਂ ਦੇ ਜਿਹੜੇ ਚਿੱਤਰਕਾਰ ਨੇ ਉਹਨਾਂ ਦੀਆਂ ਜਿਹੜੀਆਂ ਪੇਂਟਿੰਗਸ ਨੇ ਉਹਨਾਂ ਨੂੰ ਦਿਖਾਇਆ ਗਿਆ। ਤਾਂ ਇੱਥੇ ਐਕਚੁਅਲ ਆਉਣਾ ਚਾਹੀਦਾ ਦਿਖਾਇਆ ਜਾਣਾ। ਤਾਂ ਦਿਖਾਇਆ ਜਾਣ ਦਾ ਆਪਾਂ ਕਿਹੜਾ ਵਰਡ ਇੱਥੇ ਭਰ ਸਕਦੇ ਹਾਂ। ਸ਼ੁਰੂਆਤ ਦੇ ਵਿੱਚ ਇੱਕ ਵਰਡ ਆਇਆ ਸੀ ਬੇਟਾ ਐਗਜ਼ੀਬਿਟਿਡ, ਆਹ ਵਾਲਾ ਵਰਡ ਆਇਆ ਸੀ। ਐਗਜ਼ੀਬਿਟਿਡ ਦਾ ਮਤਲਬ ਹੀ ਹੁੰਦਾ ਹੈ ਡਿਸਪਲੇਡ, ਇਹਦਾ ਮਤਲਬ ਹੁੰਦਾ ਹੈ ਜੀ ਡਿਸਪਲੇਡ। ਤਾਂ ਆਪਾਂ ਐਗਜ਼ੀਬਿਟਿਡ ਜਿਹੜਾ ਵਰਡ ਹੈ ਉਹ ਇੱਥੇ ਭਰ ਸਕਦੇ ਹਾਂ। ਇੱਥੇ ਅਸੀਂ ਭਰਾਂਗੇ ਜੀ ਐਗਜ਼ੀਬਿਟਿਡ। ਅਤੇ ਲਾਸਟ ਸਾਡਾ ਬੇਟਾ ਹੁੰਦਾ ਹੈ ਮੈਚ ਦਾ ਕਾਲਮਸ। ਇਹਦੇ ਵਿੱਚ ਇੱਕ ਏ ਕਾਲਮ ਹੁੰਦਾ, ਇੱਕ ਬੀ ਕਾਲਮ ਹੁੰਦਾ ਹੈ। ਏ ਵਾਲੇ ਜਿਹੜੇ ਵਰਡਸ ਹੁੰਦੇ ਆ ਇਹ ਪੈਰੇ 'ਚੋਂ ਆਉਂਦੇ ਆ, ਲੇਕਿਨ ਬੀ ਵਾਲੇ ਵਰਡਸ ਪੈਰੇ ਤੋਂ ਬਾਹਰ ਹੁੰਦੇ ਨੇ। ਕਈ ਵਾਰੀ ਇਹ ਸਿਨੋਨਿਮਸ ਹੁੰਦੇ ਨੇ ਜਿਹਨੂੰ ਅਸੀਂ ਸਮਾਨ ਭਾਵੀ ਕਹਿੰਦੇ ਹਾਂ, ਕਈ ਵਾਰੀ ਐਂਟੋਨਿਮਸ ਹੁੰਦੇ ਨੇ। ਤਾਂ ਸਾਨੂੰ ਪੜ੍ਹ ਕੇ ਪਤਾ ਚੱਲਦਾ, ਜਿਵੇਂ ਸਪੈਕਟੈਕੂਲਰ ਦਾ ਮਤਲਬ ਆਪਾਂ ਦੇਖਿਆ ਸੀ ਸ਼ਾਨਦਾਰ, ਤਾਂ ਇਹਦਾ ਅਮੇਜ਼ਿੰਗ ਹੋ ਜਾਏਗਾ ਜੀ। ਤਾਂ ਅਸੀਂ ਸਪੈਕਟੈਕੂਲਰ ਦਾ ਇੱਥੇ ਲਿਖ ਦਾਂਗੇ ਅਮੇਜ਼ਿੰਗ। ਜਾਇੰਟ ਦਾ ਮਤਲਬ ਮੈਂ ਤੁਹਾਨੂੰ ਦੱਸਿਆ ਸੀ ਬਹੁਤ ਵੱਡਾ, ਤਾਂ ਹਿਊਜ ਹੋ ਜਾਏਗਾ ਜੀ, ਤਾਂ ਹਿਊਜ ਆ ਗਿਆ ਜਾਇੰਟ ਦਾ। ਤਾਂ ਇਸ ਨੂੰ ਆਪਾਂ ਇਸ ਤਰ੍ਹਾਂ ਲਿਖ ਕੇ ਆਉਣਾ, ਇਸ ਨੂੰ ਇਸ ਤਰ੍ਹਾਂ ਕਾਟੇ ਮਾਟੇ ਜੇ ਨਹੀਂ ਮਾਰਨੇ, ਵਧੀਆ ਤਰੀਕੇ ਨਾਲ ਆਪਾਂ ਇਸ ਨੂੰ ਲਿਖ ਕੇ ਆਉਣਾ। ਇਸ ਤਰੀਕੇ ਦੇ ਨਾਲ ਆਪਾਂ ਇਹ ਪੂਰਾ ਪੈਸੇਜ ਬੇਟਾ ਅਟੈਂਪਟ ਕਰ ਲਿਆ। ਉਮੀਦ ਹੈ ਕਿ ਤੁਹਾਨੂੰ ਇਹ ਸਾਰਾ ਪੈਸੇਜ ਸਮਝ ਆ ਗਿਆ ਹੋਏਗਾ। ਫਿਰ ਵੀ ਕੋਈ ਦਿੱਕਤ ਹੈ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ।